ਸਤਨਾਮ ਸ੍ਰੀ ਵਾਹਿਗੁਰੂ ਨਿਮਾਣਿਆ ਕੇ ਮਾਣ ਗੁਰੂ ਨਿਤਾਣਿਆ ਕੇ ਤਾਣ ਗੁਰੂ ਜੀ ਗੁਰੂ ਗਰੀਬ ਤੇਰੀ ਸਰਨ ਦੀਨ ਦਿਆਲਾ ਸੁਖ ਸਾਗਰ ਮੇਰੇ ਗੁਰ ਗੋਪਾਲਾ ਕਰ ਕਿਰਪਾ ਕਰ ਕਿਰਪਾ ਨਾਨਕ ਗੁਣ ਗਾ ਰਾਖੋ ਸਰਨ ਸਾੜੀ ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸਵਾਮੀ ਮੈਂ ਤੁਧ ਆਗੈ ਅਰਦਾਸ ਮੈਂ ਹੋਰ ਥਾਂ ਨਹੀਂ ਜਿਸ ਪੈ ਕਰੋਂ ਬੇਨੰਤੀ ਮੇਰਾ ਦੁੱਖ ਸੁਖ ਤੁਝੇ ਪਾਸ ਜੀ ਗੁਰੂ ਗਰੀਬ ਨਿਵਾਸ ਆਨੰਦ ਗੁਣ ਨਿਦਾਨ ਚਿੰਤਾ ਤਾਂ ਕੀ ਕੀਜੀਐ ਜੋ ਅਨਹੋਨੀ ਹੋ ਮਾਰਗ ਸੰਸਾਰ ਕੋ ਨਾਨਕ ਚਿਰ ਨਹੀਂ ਕੋਈ ਜੋ ਉਪਜੋ ਸੋ ਬਿੰਸ ਹੈ ਪਰੋ ਆਜ ਕੈ ਕਾਲ ਨਾਨਕ ਹਰ ਗੁਣ ਗਾਏ ਦੇ ਛਾੜ ਸਗਲ ਜੰਜਾ ਛਾੜ ਸਗਲ ਜੰਜਾ ਰੇ ਮਨ ਰਾਮ ਸੋ ਕਰ ਪ੍ਰੀਤ ਰੇ ਮਨ ਰਾਮ ਸੋ ਕਰ ਪ੍ਰੀਤ ਰੇ ਮਨ ਰਾਮ ਸੋ ਕਰ ਪਤਿਤ ਪੁਨੀਤ ਜੇ ਮਨ
काल ब्याल ज्यों परियो बिन थिर नहीं कोई और ने फुल सब विस्तार और ने फुल सब विस्तार राम भज जनम सिरा गोविंद को नाम ले
अंत बार संग तेरे यह एक बात है राम भज जन्म सिरात है राम भज जन्म सिरात है बिक ज्यों बिसार प्रभु को जस ही ये तार बिकया बिक ज्यों बिसार प्रभु को जस जी ही ये थार बिकया बिक ज्यों बिसार प्रभु को जस ही ये थार नानक जन कह पुकार नानक जन कै पुकार असुर बिहात है राम भज जन्म सिरात है राम भज जन्म सिरात है राम भज जन्म सिरात है दिन ते पहर पहर ते करियां आव कटे तन छीजे काल एहरी फिरे बदक ज्यों कहो कबन विद की जय कहो कबन विद की जय राम नाम गुण गाए ले मीता तेरी लाज रहे राम नाम गुण गाए ले मीता हर सिमरत तेरी सब छले इष्ट मीत जान सब छले हर हर नाम संग तेरे चले हर हर नाम संग तेरे चले राम नाम गुण गाए ले मीता हर सिमरत जम
सगल निरारथ काम, बिन हर सगल निरारथ काम। सोना रूपा माटी दाम, सोना रूपा शब्द जाप मन सुखा, गुर का शब्द जाप मन सुखा। इहां उहां तेरो पूजन मुखा, इहां उहां तेरो पूजन मुखा। राम नाम थाके बड़े बड़ेरे, कर कर थाके बड़े बड़ेरे। कन्हीं ना किए काज माया पूरे, कर कर थाके बड़े बड़ेरे। हर नाम जप जन को, हर हर नाम जप जन को। फल पाके पोगिरे और न लगे डार, हर भगतन को नाम धार। संति जीता जनन अपार, जनन अपार, जनन अपार। हर संत करे सोई पर दास का कह गुरबान, नानक दास का कह गुरबान। राम नाम गुण गाए दे मीता, हर सिमरत तेरी लाज रहे। राम नाम गुण गाए दे।
मानस जन्म अमोलक पायो बिरथा काहे गवावो बिरथा काहे गवावो अतत पुनीत दीन बंद हर सरन थाहे तुम आवो गज को त्रास मिट्यो जय सिमरत तुम काहे बिसरावो ताज अभिमान मोह माया फल भजन राम चित लावो नानक कहत मुक्त पंथ ये गुरमुख होए तुम पावो गुरमुख होए तुम पावो साधो गोविंद के गुण गाओ मेल लह दयाल टह पै दुआरिया रख ले वो दीन दयाल फरमत बाव हारिया भगत बछल तेरा बिरद हर पत ते उधारिया तुझ बिन नाही कोई बिनु मोहे सारिया कर गले दयाल सागर संसारिया कर गले दयाल सागर संसारिया तरत का पाताल है Bumble
चलो हर लाहा आ गए बसन सोहेला औद घट है दिन सरन आरे औद घट है दिन सरन आरे मन गुर मिल काज सवारे Oh,
Good.
परम सम्मान जो गुरु सवारी साध संगत जीओ अपने चित बिरतियां नूं एकागर करके बड़े ही प्यार सहित जिस पास बैठे हां सो ही है सभनां दा वेसाह दसों ही पातशाहियां दी आत्मक जोत साहिब श्री गुरु ग्रंथ साहिब महाराज जी दी पावन हजूरी दे अंदर शीस निवा के प्यार सहित आखो जी सतनाम श्री वाहिगुरू उपरंत फतेह बुलाइए फतेह अर्ज है वाहिगुरू जी का खालसा वाहिगुरू जी की फतेह। गुरु सवारी साध संगत जी हो अज उन्हां दे संत मरदास दे समागम दे अंदर असी तुसी सारे भैन भाई रिश्तेदार सैन साग सब जुड़ बैठे हाँ जेड़े गुरु महाराज जी की बख्शी हुई जो उम्र सी उसनों पूरियां करके जीव आत्मा ने पंचभूतक शरीर नू त्याग के प्रभु चरणा विच निवास लिया उन्हां दी रूह आत्मा दी शांति हित परिवार वालों ग्रह विखे पाठ प्रारंभ करवाए गए ते घर विखे ही संपूर्णता होई उपरंत अंतम अरदास लई सारियां संगतां गुरु महाराज जी दे गुरुद्वारा साहब दे पवित्र स्थान ते एकत्र होईयां हां। तो सजनों अज दे समय दे अंदर जो भी कीर्तन दे अंदर आप जी ने शब्द सरवण कीते ने वो शब्द सारे सानू साडी जिंदगी दी जो असलियत है जो हकीकत है उस तो जाणू कराउंदे ने। दिन ते पहर पहर ते घड़ियां आव घटै तन छीजै काल एहेरी फिरै बदक ज्यों कहो कवन बिद कीजै। किसी नूं कोई पता नहीं है उहदी उम्र किन्नी है तो गुरु सवारी साध संगत जी तो उमरां तो उन्नियां हुंदियां ने जिन्नियां गुरु महाराज बख्शदा है। तो सजनों साडे आदरयोग वीर श्रीमान सरदार बलविंदर सिंह जी पूज्य पति बीबी अमरजीत कौर जी पूज्य पिता सरदार चरणप्रीत सिंह जी और मनदीप सिंह जी अपने परिवार को समूह साख संबंधियों रिश्तेदारों सदीवी विछोड़ा दे के प्रभु आत्मानंद प्रभु चरणों के विच निवास कर गए ने ते असी जिन्हें भी शब्द आप जी ने सरवण करवाए ने ये गुरु महाराज जी की रजा विच रहन वाले ने। सजनों ये समा जिहड़ा मनुख उत्ते आउंदा है ते परिवार उत्ते आउंदा है बड़ा चलना औखा हो जाता है पर गुरु महाराज ने गल आखी है ये संसार बेकार संसे मैं तरियो ब्रह्म ज्ञानी। जिन्हां नूं कुछ ब्रह्म ज्ञान हो जाता है परमात्मा का हुक्म की है हुक्म विच रहना जानते ने जे उन्हां दी अवस्था वल ध्यान मारीे तो फिर साढ़े दिल में भी थोड़ी धीरज थोड़ा तरवास आ जाता है असी भी उस वाहिगुरु के भाणे नूं मिठा करके मनन विच समर्थ हो जाने हाँ। ब्रह्म ज्ञानी बाबा बुढ़ा जी जिन्हां दा नाम सारियां संगतां जानदे हो बचपन तो गुरु नानक महाराज जी की संगत विच आए गुरु अंगद देव महाराज जी की सेवा की गुरु अमरदास जी की सेवा की गुरु रामदास जी की सेवा गुरु अर्जन देव महाराज जी की सेवा फिर गुरु हरगोबिंद साहब जी ने भी आप गुरगद्दी का तिलक दिता। उम्र हो गई 120 साल पांचवी पीढ़ी जवान हो गई रमदास नगर से उन्हों का गुरु महाराज को बेनती कर लगे सच्चा पातशाह मैनू हुण आग्या बख्शो मैं अपने परिवार विच जा के रहा ते परिवार नू भी ये जिहड़ा गुरमत दस ज्ञान दस संदेश है वह पूरी तरह दृढ़ करा दें। तो फिर गुरु महाराज जी ने आख्या ठीक है तुसी बजुर्ग हो तुहाडा हुक्म सारियां पातशाहियां मनदियां आईयां ने ते असीं भी मनदे हां। रमदास चले गए पर जदों फिर दर्शनां दी प्यास लगदी गुरु दे दर्शनां दी भी एक प्यास हुंदी है। गुरु सवारी साध संगत जी और फिर परिवार उन्होंने पालकी विच बिठा के ते रमदास तो श्री अमृतसर साहब लैके आउंदे। तो एक बारी जदों आए तो कहिंदे परकर्मां दे विच पालकी उतारी
ਸੰਗਤਾਂ ਦਾ ਘੇਲਾ ਪੈ ਗਿਆ ਆਲੇ ਦੁਆਲੇ। ਬਾਬਾ ਜੀ ਬੜੀ ਚਿਰੀ ਬਾਅਦ ਤੁਹਾਡੇ ਦਰਸ਼ਨ ਹੋਏ ਨੇ, ਕਹਿੰਦੇ ਅਸੀਂ ਵੀ ਤੁਹਾਡੇ ਨਾਲ ਕੁਛ ਬਚਨ ਬਿਲਾਸ ਕਰਨੇ ਨੇ, ਫਿਰ ਤੁਸੀਂ ਸਤਿਗੁਰਾਂ ਦੇ ਪਾਸ ਚਲੇ ਜਾਣਾ ਹੈ ਅਤੇ ਸਾਨੂੰ ਫਿਰ ਸਮਾਂ ਨਹੀਂ ਮਿਲਣਾ, ਤੋ ਸਾਡੇ ਫਿਰ ਸਵਾਲ ਵੀ ਕੁਛ ਇੱਦਾਂ ਦੇ ਹੁੰਦੇ ਨੇ। ਕਿਸੇ ਨੇ ਆਖਿਆ ਬਾਬਾ ਜੀ ਇਹ ਤੁਹਾਡੀ ਉਮਰ ਇੰਨੀ ਕਿੰਨੀ ਲੰਮੀ ਹੋ ਗਈ, ਇਹਦਾ ਕੋਈ ਰਾਜ ਦੱਸੋ। ਕਹਿੰਦੇ ਮੈਨੂੰ ਨਹੀਂ ਪਤਾ ਉਮਰਾਂ ਕਿੱਦਾਂ ਲੰਮੀਆਂ ਹੋ ਜਾਂਦੀਆਂ, ਜਾਂ ਸਾਡੇ ਆਪਣੇ ਵਧਾਉਣ ਨਾਲ ਲੰਮੀਆਂ ਹੋ ਜਾਂਦੀਆਂ ਜਾਂ ਘਟਾਉਣ ਨਾਲ ਘੱਟ ਜਾਂਦੀਆਂ ਨੇ। ਬਈ ਗੁਰਮੁਖੋ ਇਹ ਤਾਂ ਜੋ ਵਾਹਿਗੁਰੂ ਨੇ ਉਮਰ ਦਿੱਤੀ ਹੈ ਉਹ ਉਨੀ ਰਹਿੰਦੀ ਹੈ। ਕਹਿੰਦੇ ਜੀ ਇੱਕ ਗੱਲ ਹੋਰ ਦੱਸੋ, ਤੁਸੀਂ ਇਸ ਉਮਰ ਵਿੱਚ ਵੀ ਬੜੇ ਤੰਦਰੁਸਤ ਹੋ। ਕਹਿੰਦੇ ਮੈਨੂੰ ਇਹ ਵੀ ਨਹੀਂ ਪਤਾ ਇਹ ਤੰਦਰੁਸਤੀਆਂ ਕਿੱਦਾਂ, ਕੀ ਖਾਈਏ ਕੀ ਨਾ ਖਾਈਏ, ਮੈਂ ਤਾਂ ਲੰਗਰ ਦੇ ਵਿੱਚੋਂ ਸਾਦਾ ਪ੍ਰਸ਼ਾਦਾ ਛਕਦਾ ਰਿਹਾ ਹਾਂ ਸਾਰੀ ਉਮਰ, ਅਤੇ ਬਸ ਉਹਦੇ ਨਾਲ ਹੀ ਇਹ ਗੁਰੂ ਦੀ ਕਿਰਪਾ ਹੈ। ਉਮਰਾਂ ਲੰਮੀਆਂ ਅਤੇ ਤੰਦਰੁਸਤੀਆਂ ਗੁਰੂ ਦੀ ਕਿਰਪਾ ਹੈ। ਫਿਰ ਦੇਖੋ ਤੁਹਾਡਾ ਪਰਿਵਾਰ ਤੁਹਾਡੀ ਕਿੰਨੀ ਇੱਜ਼ਤ ਕਰਦਾ ਹੈ, ਤੁਹਾਨੂੰ ਪਾਲਕੀ ਵਿੱਚ ਬਿਠਾ ਕੇ ਲਿਆਏ ਨੇ। ਕਹਿੰਦੇ ਇਹ ਵੀ ਗੁਰੂ ਦੀ ਕਿਰਪਾ ਹੀ ਹੈ। ਜੋ ਕਿਸੇ ਨੇ ਸਵਾਲ ਕੀਤਾ ਬਾਬਾ ਜੀ ਨੇ ਇੱਕੋ ਹੀ ਗੱਲ ਕਹੀ ਕਿ ਗੁਰੂ ਦੀ ਕਿਰਪਾ ਹੈ, ਗੁਰੂ ਦੀ ਕਿਰਪਾ ਹੈ। ਤਾਂ ਫਿਰ ਸੱਜਣੋ ਗੁਰੂ ਮਹਾਰਾਜ ਨੂੰ ਪਤਾ ਲੱਗ ਗਿਆ ਬਾਬਾ ਬੁੱਢਾ ਜੀ ਆਏ ਨੇ, ਗੁਰੂ ਮਹਾਰਾਜ ਗੁਰੂ ਹਰਗੋਬਿੰਦ ਮਹਾਰਾਜ ਆਪ ਉੱਠ ਕੇ ਆਏ ਅਕਾਲ ਤਖ਼ਤ ਤੋਂ, ਅਤੇ ਕਹਿਣ ਲੱਗੇ ਬਾਬਾ ਜੀ ਤੁਸੀਂ ਪਾਲਕੀ ਵਿੱਚ ਬੈਠੇ ਹੋ, ਤੁਹਾਡੇ ਚਰਨ ਬੜੇ ਨੀਵੇਂ ਜਿਹੇ ਹੋ ਗਏ ਨੇ, ਜ਼ਰਾ ਕਿ ਉੱਪਰ ਕਰੋ, ਸਰਾ ਚੌਂਕੜੀ ਢਿੱਲੀ ਕਰੋ। ਬਾਬਾ ਜੀ ਕਹਿਣ ਲੱਗੇ ਕਿਉਂ? ਕਹਿੰਦੇ ਤੁਸੀਂ ਸਿੱਖ ਜਗਤ ਦੇ ਬਾਬਾ ਬੋੜ ਹੋ, ਬਜ਼ੁਰਗ ਹੋ, ਬਜ਼ੁਰਗਾਂ ਦੇ ਪੈਰ ਛੋਈਏ ਅਤੇ ਅਸੀਸ ਮਿਲਦੀ ਹੈ, ਅਸੀਂ ਵੀ ਤੁਹਾਡੇ ਕੋਲੋਂ ਕੋਈ ਅਸੀਸ ਲੈਣੀ ਹੈ। ਬਾਬਾ ਬੁੱਢਾ ਜੀ ਨੇ ਆਖਿਆ ਜਦੋਂ ਸਮਾਂ ਸੀ ਅਸੀਸਾਂ ਵੀ ਦਿੰਦਾ ਰਿਹਾ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ, ਸੱਚਿਆ ਪਾਤਸ਼ਾਹ ਹੁਣ ਤੁਸੀਂ ਫੇਰ ਗੁਰੂ ਹੋ, ਮੈਂ ਫੇਰ ਸਿੱਖ ਹਾਂ, ਉਲਟੀ ਗੰਗਾ ਪੋਏ ਨੂੰ ਨਹੀਂ ਜਾ ਸਕਦੀ, ਤੁਹਾਡੇ ਹੀ ਚਰਨ ਹੋਣਗੇ ਤਾਂ ਮੇਰਾ ਹੀ ਉੱਤੇ ਮੱਥਾ ਹੋਵੇਗਾ, ਤੁਸੀਂ ਆਪਣੇ ਚਰਨ ਉਰਾਂ ਕਰੋ, ਪਿਆਰ ਨਾਲ ਆਖੋ ਸਤਨਾਮ ਸਿੰਘ ਜੀ, ਤਾਂ ਗੁਰੂ ਸਿੱਖ ਦਾ ਪਿਆਰ ਹੈ। ਗੁਰੂ ਮਹਾਰਾਜ ਤੋਂ ਕਿਸੇ ਕਾਰਜ ਵਿੱਚ ਵਿਅਸਤ ਸਨ ਅਤੇ ਚਲੇ ਗਏ, ਅਤੇ ਫਿਰ ਜਦੋਂ ਬੈਠੇ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਪਹੁੰਚ ਗਏ ਬਾਬਾ ਜੀ, ਅਤੇ ਸਤਿਗੁਰਾਂ ਨੇ ਫਿਰ ਇੱਕ ਸਵਾਲ ਕੀਤਾ। ਕਹਿੰਦੇ ਬਾਬਾ ਜੀ ਸਾਰੇ ਸਤਿਗੁਰਾਂ ਪਾਸੋਂ ਤੁਸੀਂ ਬਹੁਤ ਬਹੁਤ ਦੌਲਤਾਂ ਪ੍ਰਾਪਤ ਕੀਤੀਆਂ ਨੇ, ਆਤਮਕ ਦੌਲਤਾਂ, ਹੁਣ ਉਹ ਕੁੰਜੀਆਂ ਉਸ ਖਜ਼ਾਨੇ ਦੀਆਂ ਸਾਡੇ ਕੋਲ ਨੇ, ਸਾਡਾ ਵੀ ਚਿੱਤ ਕਰਦਾ ਕਿ ਅਸੀਂ ਵੀ ਤੁਹਾਨੂੰ ਕੁਛ ਦੇਈਏ, ਪਰ ਮੈਂ ਚਾਹੁੰਦਾ ਤੁਸੀਂ ਆਪ ਕੁਛ ਮੰਗੋ ਜਿਸ ਚੀਜ਼ ਦੀ ਤੁਹਾਨੂੰ ਲੋੜ ਹੋਵੇ। ਕਹਿੰਦੇ ਨਹੀਂ, ਜ਼ਿੰਦਗੀ 'ਚ ਕੋਈ ਲੋੜ ਬਾਕੀ ਨਹੀਂ ਰਹੀ, ਮੈਂ ਜਿਸ ਪਾਸੇ ਵੀ ਨਜ਼ਰ ਮਾਰਦਾ ਹਾਂ ਸਾਰਾ ਭਰਪੂਰ ਨਜ਼ਰ ਆਉਂਦਾ ਹੈ, ਇਸ ਲਈ ਸੱਚਿਆ ਪਾਤਸ਼ਾਹ ਮਨ ਵਿੱਚ ਕੋਈ ਕਾਮਨਾ ਨਹੀਂ। ਕਹਿੰਦੇ ਇਹਨੂੰ ਕਹਿੰਦੇ ਨੇ ਜਦੋਂ ਆਦਮੀ ਦੀ ਇਹ ਅਵਸਥਾ ਬਣ ਜਾਏ ਇਹੋ ਹੀ ਮੁਕਤੀ ਹੁੰਦੀ ਹੈ, ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਫਿਰ ਵੀ ਕੁਛ ਮੰਗੋ? ਕਹਿੰਦੇ ਚੰਗਾ ਫਿਰ ਮੰਗ ਲੈਂਦਾ, ਜਦੋਂ ਮੇਰਾ ਅੰਤਿਮ ਸਮਾਂ ਹੋਵੇ ਤੁਸੀਂ ਮੇਰੇ ਸਾਹਮਣੇ ਹੋਵੋ, ਮੈਂ ਤੁਹਾਡੇ ਦੀਦਾਰ ਕਰਦਾ ਜਾਵਾਂ, ਬਸ ਇਹ ਮੈਨੂੰ ਇਹ ਵਰਦਾਨ ਦੇ ਦਿਓ। ਗੁਰੂ ਮਹਾਰਾਜ ਜੀ ਨੇ ਕਿਹਾ ਇਹ ਤਾਂ ਹੋਵੇਗਾ ਹੀ, ਤੋ ਬਸ ਫਿਰ ਕਹਿੰਦਾ ਜੀ ਮੇਰੀ ਇਹੋ ਹੀ ਮਨਸ਼ਾ ਹੈ। ਤੋ ਸੱਜਣੋ ਸਮਾਂ ਤਾਂ ਫਿਰ ਆ ਹੀ ਜਾਂਦਾ ਹੈ ਨਾ, ਜਿੰਨੀ ਮਰਜ਼ੀ ਲੰਮੀ ਉਮਰ ਹੋਵੇ ਸਮਾਂ ਆ ਗਿਆ। ਤੋ ਗੁਰੂ ਹਰਗੋਬਿੰਦ ਮਹਾਰਾਜ ਉਦੋਂ ਹਰਗੋਬਿੰਦਪੁਰਾ ਵਸਾ ਰਹੇ ਸੀਗੇ, ਤੋ ਬਾਬਾ ਜੀ ਨੇ ਕਿਹਾ ਆਪਣੇ ਵੱਡੇ ਪੁੱਤਰ ਨੂੰ, ਕਾਕਾ ਗੁਰਾਂ ਨੂੰ ਸੁਨੇਹਾ ਭੇਜ ਦਿਓ, ਮੇਰਾ ਹੁਣ ਜਾਣ ਦਾ ਸਮਾਂ ਨੇੜੇ ਆ ਰਿਹਾ ਹੈ। ਤੋ ਕਹਿੰਦੇ ਫਿਰ ਇੱਥੇ ਸੁਨੇਹੇ ਭੇਜਣ ਦੀ ਲੋੜ ਨਹੀਂ ਪੈਂਦੀ। ਗੁਰੂ ਹਰਗੋਬਿੰਦ ਮਹਾਰਾਜ ਇੱਕਦਮ ਉੱਠੇ, ਕਹਿੰਦੇ ਸਿੱਖੋ ਤਿਆਰ ਹੋਵੋ ਛੇਤੀ ਨਾਲ, ਬਾਬਾ ਬੁੱਢਾ ਜੀ ਨੇ ਯਾਦ ਕੀਤਾ ਹੈ। ਹੋ ਕੇ ਘੋੜਿਆਂ 'ਤੇ ਸਵਾਰ ਅਤੇ ਆਪ ਜੀ ਰਮਦਾਸ ਪਹੁੰਚ ਗਏ, ਅਤੇ ਉਦੋਂ ਅਵਸਥਾ ਇਹ ਸੀ ਕਿ ਜਿਸ ਤਰ੍ਹਾਂ ਅੰਤ ਸਮੇਂ ਫਿਰ ਭੂਮ ਆਸਣ ਲੱਗ ਜਾਂਦਾ ਹੈ ਨਾ ਜੀ, ਅਤੇ ਸਰਾਣਾ ਇਹਦੇ ਇੱਦਾਂ ਸਿਰ ਸੀਗਾ, ਅਤੇ ਗੁਰੂ ਮਹਾਰਾਜ ਜਦੋਂ ਆਏ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਮਹਾਰਾਜ ਜੀ ਨੇ ਕਿਹਾ ਨਹੀਂ ਇਸੇ ਤਰ੍ਹਾਂ ਬੈਠੇ ਰਹੋ, ਲੇਟੇ ਰਹੋ, ਤੁਹਾਡੇ ਨਾਲ ਕੁਛ ਬਚਨ ਕਰਨੇ ਨੇ, ਅਜੇ ਤੁਹਾਡੇ ਕੋਲ ਕੁਛ ਸਮਾਂ ਹੈ। ਗੁਰੂ ਮਹਾਰਾਜ ਜੀ ਨੇ ਸਵਾਲ ਕੀਤਾ,
ਕਹਿੰਦੇ ਬਾਬਾ ਜੀ ਆਹ ਜਿਹੜਾ ਸਮਾਂ ਹੈ ਜਦੋਂ ਕਿਸੇ ਵੀ ਪ੍ਰਾਣੀ 'ਤੇ ਆਉਂਦਾ ਜਦੋਂ ਤਨ ਤੋਂ ਇਹ ਪ੍ਰਾਣ ਨਿਆਰੇ ਹੋਣ ਲੱਗਦੇ ਨੇ ਉਦੋਂ ਅਵਸਥਾ ਬੜੀ ਭੈ ਭੀਤ ਹੁੰਦੀ ਹੈ। ਤੁਸੀਂ ਤਾਂ ਬ੍ਰਹਮ ਗਿਆਨੀ ਹੋ, ਤੁਹਾਨੂੰ ਇਹ ਸਮਾਂ ਕਿੱਦਾਂ ਲੱਗਦਾ ਹੈ? ਤੋ ਕਹਿੰਦੇ ਕੋਲ ਪਰਿਵਾਰ ਵੀ ਖਲੋਤਾ ਹੋਇਆ ਹੈ, ਗੁਰੂ ਮਹਾਰਾਜ ਜੀ ਦੇ ਬਚਨ ਸੁਣ ਰਹੇ ਨੇ, ਤੋ ਬਾਬਾ ਜੀ ਉਹਨਾਂ ਦੇ ਉੱਤਰ ਦੇਈ ਜਾ ਰਹੇ ਨੇ। ਤੋ ਗੁਰੂ ਮਹਾਰਾਜ ਜੀ ਨੇ ਜਦ ਪੁੱਛਿਆ ਵੀ ਤੁਹਾਡਾ ਸਮਾਂ ਕਿੱਦਾਂ ਲੱਗਦਾ ਹੈ ਤੁਹਾਨੂੰ, ਅਤੇ ਬਾਬਾ ਜੀ ਨੇ ਜੋ ਕੁਛ ਕਿਹਾ ਉਹ ਇੰਝ ਸੀ, ਗੁਰਸੇਵਾ 'ਤੇ ਜੀਵਨ ਮਿਲਿਆ, ਜੀਵਨ ਦਾ ਆਨੰਦ ਵੀ ਮਿਲਿਆ। ਸਾਰੇ ਮਹਾਂਪੁਰਸ਼ ਕਹਿੰਦੇ ਨੇ ਇਹ ਜਿਹੜਾ ਸਾਨੂੰ ਮਾਨਸ ਜਨਮ ਮਿਲਿਆ ਸਾਡੇ ਕਿਸੇ ਪੁੰਨ ਕਰਮਾਂ ਦੇ ਫਲ ਦਾ ਫਲ ਪੁੰਨ ਕਰਮਾਂ ਦਾ ਹੀ ਫਲ ਹੈ, ਇਸ ਲਈ ਗੁਰਸੇਵਾ 'ਤੇ ਜੀਵਨ ਮਿਲਿਆ, ਜੀਵਨ ਦਾ ਆਨੰਦ ਵੀ ਮਿਲਿਆ, ਮਿਲਿਆ ਪਰਮ ਆਨੰਦ ਵੀ ਮਿਲਿਆ, ਅਤੇ ਫਿਰ ਜੀਵਨ ਵਿੱਚ ਸਤਿਗੁਰ ਮਿਲਿਆ, ਗੁਰ ਤੋਂ ਨਾਮਦਾਨ ਵੀ ਮਿਲਿਆ, ਨਾਮਦਾਨ ਇਸ਼ਨਾਨ ਵੀ ਮਿਲਿਆ, ਅਤੇ ਸਤ ਸੰਤੋਖ ਗਿਆਨ ਵੀ ਮਿਲਿਆ। ਮਰਨ ਜੀਵਨ ਦੀ ਸੋਝੀ ਆਈ, ਸਤਿਗੁਰ ਨੇ ਗੱਲ ਸਮਝਾਈ, ਜਿਹਦੇ ਕੱਲੇ ਜਿਹਦੇ ਪਠਾਏ ਜੀਵ ਜੰਤ ਦੁਨੀਆ ਵਿੱਚ ਆਏ, ਜਦ ਉਹ ਸਾਹਿਬ ਫੇਰ ਬੁਲਾਏ, ਫਿਰ ਇਹ ਮਨੁਆ ਕਿਉਂ ਘਬਰਾਏ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਈ ਜਿਹਦੇ ਕੱਲੇ ਆਏ ਹਾਂ ਜੇ ਉਸਨੇ ਫਿਰ ਸੱਦ ਲਿਆ ਹੈ ਤਾਂ ਫਿਰ ਇਨਕਾਰ ਕਿਉਂ ਨਹੀਂ ਹੋ ਸਕਦਾ? ਇਨਕਾਰ ਗੁਰੂ ਮਹਾਰਾਜ ਜੀ ਨੇ ਆਖਿਆ ਬਾਬਾ ਜੀ ਤੁਹਾਡੇ ਕੋਲ ਸਮਾਂ ਬਹੁਤ ਘੱਟ ਹੈ, ਇਸ ਲਈ ਤੁਸੀਂ ਕਿਹਾ ਸੀ ਮੈਂ ਉਸੇ ਵੇਲੇ ਮੰਗ ਲਵਾਂਗਾ, ਅਸੀਂ ਆ ਗਏ ਹਾਂ ਅਤੇ ਹੁਣ ਉਹ ਸਮਾਂ ਆ ਗਿਆ, ਜੋ ਕੁਛ ਮੰਗਣਾ ਹੈ ਤਾਂ ਮੰਗ ਲਓ, ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੀ ਮੰਗਿਆ ਬਾਬਾ ਬੁੱਢਾ ਜੀ ਨੇ? ਬਾਬਾ ਬੁੱਢਾ ਜੀ ਨੇ ਆਪਣੇ ਵੱਡੇ ਪੁੱਤਰ ਨੂੰ ਆਖਿਆ, ਬੇਟਾ ਭਾਨਿਆ ਜਾ ਮੇਰੇ ਕਮਰੇ ਦੇ ਵਿੱਚ, ਮੈਂ ਇੱਕ ਝਾੜੂ ਲਿਆ ਕੇ ਰੱਖਿਆ ਹੋਇਆ ਹੈ, ਉਹ ਸਤਿਗੁਰਾਂ ਨੂੰ ਦੇ ਦੇ। ਲਿਆ ਕੇ ਉਹਨਾਂ ਨੇ ਸਤਿਗੁਰਾਂ ਨੂੰ ਦੇ ਦਿੱਤਾ ਅਤੇ ਸਤਿਗੁਰੂ ਕਹਿਣ ਲੱਗੇ ਬਾਬਾ ਜੀ ਕੀ ਕਰੀਏ ਇਸ ਝਾੜੂ ਦਾ? ਅਤੇ ਗੁਰੂ ਮਹਾਰਾਜ ਜੀ ਨੂੰ ਬਾਬਾ ਜੀ ਕਹਿੰਦੇ ਨੇ, ਬਾਬਾ ਬੁੱਢਾ ਜੀ ਆਖਿਆ ਸਤਿਗੁਰੂ ਜੀ ਦਾਸ ਉੱਤੇ ਕਿਰਪਾ ਅਪਾਰ ਹੋਵੇ, ਮੈਂ ਤਾਂ ਸਦਾ ਹੀ ਮੰਗਿਆ ਇਸ ਦਰ ਤੋਂ, ਪੂਰੀ ਮੰਗ ਇਹ ਮੇਰੀ ਦਾਤਾਰ ਹੋਵੇ, ਮੇਰੇ ਪੁੱਤਰ ਨੂੰ ਬਖਸ਼ ਕੇ ਇਹ ਝਾੜੂ ਮੁਖੋਂ ਬਚਨੀ ਏਦਾਂ ਬਖਸ਼ਣਹਾਰ ਹੋਵੇ, ਉਹ ਸਦਾ ਮੇਰੀ ਇਹ ਆਲ ਔਲਾਦ ਅੱਜ ਤੋਂ ਗੁਰੂ ਨਾਨਕ ਦੀ ਝਾੜੂ ਬਰਦਾਰ ਹੋਵੇ, ਗੁਰੂ ਨਾਨਕ ਦੀ ਝਾੜੂ ਬਰਦਾਰ ਹੋਵੇ। ਗੁਰ ਕੀ ਚਾਕਰੀ ਸੇਵਾ ਮੈਂ ਸਦਾ ਕੀਤੀ, ਅਣਮੰਗੇ ਹੀ ਪਾਏ ਵਰਦਾਨ, ਸਤਿਗੁਰ ਖਾਨਦਾਨ ਮੇਰਾ ਸਦਾ ਕਰੇ ਸੇਵਾ, ਇਹੋ ਦੇ ਦਿਓ ਦਾਸ ਨੂੰ ਦਾਨ ਸਤਿਗੁਰ, ਇਹੋ ਦੇ ਦਿਓ ਦਾਸ ਨੂੰ ਦਾਨ ਸਤਿਗੁਰ, ਆਖੋ ਸਤਨਾਮ ਸ੍ਰੀ ਵਾਹਿਗੁਰੂ, ਫੇਰ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਹਾਂ ਦੀ ਰਫਤਾਰ ਕੁਛ ਕੰਮ ਹੋ ਰਹੀ ਹੈ, ਪਰਿਵਾਰ ਦੀਆਂ ਅੱਖਾਂ ਡੁੱਬ ਡੁਬਾ ਰਹੀਆਂ ਨੇ, ਕਹਿੰਦੇ ਨਿਰਾਸ਼ ਹੋਣ ਦੀ ਲੋੜ ਨਹੀਂ ਹੈ, ਮੈਂ ਗੁਰਾਂ ਕੋਲੋਂ ਬਚਨ ਮੰਗ ਲਿਆ ਹੈ, ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਹਿ ਬੈਸਣ ਪਾਈ ਹੈ, ਵਿੱਚ ਦਰਗਹਿ ਬੈਸਣ ਪਾਈ ਹੈ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰਿਵਾਰ ਦੇ ਨੇਤਰ ਦੇਖ ਕੇ ਕਹਿਣ ਲੱਗੇ ਬਿਲਕੁਲ ਨਿਰਾਸ਼ ਹੋਣ ਦੀ ਲੋੜ ਨਹੀਂ ਹੈ, ਤੁਸੀਂ ਸਮਝਦੇ ਹੋ ਕਿ ਮੈਂ ਹੁਣ ਮਰ ਜਾਣਾ ਹੈ। ਕਹਿੰਦੇ ਕੌਣ ਕਹੇ ਮੈਂ ਮਰ ਜਾਣਾ ਹੈ, ਮੈਂ ਤਾਂ ਆਪਣੇ ਘਰ ਜਾਣਾ ਹੈ, ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜੀ ਇਸ ਰੂਹ ਦੀ ਜੋ ਸਦੀਵੀ ਜਗ੍ਹਾ ਹੈ
मैं उस स्थान ते जाना है तो गुरु सवारी सतसंग जी गुरु महाराज जी ने आख्या नाल कीर्तनीय सिंह गए सी गुरमुखो कीर्तन शुरू कर दो आओ बड़े प्यार दे नाल शब्द सरवण करो जी तो गुरु महाराज जी ने शब्द प्रारंभ करता जी आए अनक जन्म परम सरणी कई जन्म पै कीट पतंगा कई जन्म गज मीन कुरंगा आए अनक जन्म परम सरणी उधर दे अंधकूप ते हे वाहिगुरु जीओ इस आत्मा नु लावो अपनी चरणी लावो अपनी चरणी लावो अपनी चरणी लावो अपनी चरणी ज्ञान ध्यान किछ कर्म न जाना ज्ञान ध्यान किछ कर्म न जान ना है ना निर्मल करनी साधु संगत के आंचल लावो साधु संगत के आंचल लावो बिखन न दे जाए तरनी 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 लावो अपनी चरनी लावो अपनी दर्शन तृप्त नानक दास पावत हर दर्शन तृप्त नानक दास पावत हर नाम रंग आभरणी हर नाम रंग आभरणी लावो अपनी ਵਿਛੜੀ ਰੂਹ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਪਰਿਵਾਰ ਨੂੰ ਤੇਜ ਦਰਵਾਜ਼ ਹੌਸਲਾ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਆਓ ਬੜੇ ਪਿਆਰ ਸਹਿਤ ਅਨੰਦ ਸਾਹਿਬ ਦਾ ਪਾਠ ਕਰੀਏ ਵਾਹਿਗੁਰੂ ਜੀ ਰਾਮ ਕਲੀ ਮਹਿਲਾ ਤੀਜਾ ਆਨੰਦ ਕਿਉਂ ਓਂਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਂ ਸਤਿਗੁਰੂ ਸਾਰਣਾ ਅੰਗੀਕਾਰੋ ਕਰੇ ਤੇਰਾ ਕਾਰਜ
ਸਦਾ ਕੁਰਬਾਨ ਕੀਤਾ ਗੁਰ ਵਿੱਚ ਦਿਸਦੀਆਂ ਇਹ ਵਡਿਆਈ ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸੱਚਾ ਨਾਮ ਮੇਰਾ ਯਾਦ ਵਾਜੇ ਪੰਜ ਸ਼ਬਦ ਜਿਤ ਕਰ ਸੁਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।